हाँ जी, सत श्रीकाल दोस्तों। असी अज चले हैं सरहंद सिकंजमी पीण, स्पैशल सिकंजमी पीण चले हैं। फेमस सिकंजमी है, जावांगे इन्नी धुप्प दे विच। बहुत धुप्प पैंदी है, गर्मी बहुत आ, सिकंजमी पीण नूं जी करिया ते चले हां असीं। ते मिलावांगे नाले बाबा जी नाल। सिंह आ रहा साडा कैमरामैन। चले अज सिकंजमी पीण, स्पैशल सिकंजमी सरहंद। और बूटे की हाल है? बैठ फिर। बस स्टैंड आ गया सरहंद का, बाबा बंदा सिंह बहादुर बस स्टैंड सरहंद फतेहगढ़ साहिब। असीं अगे दाणा मंडी पहुंच चुके हैं। लैमन बना रहे हैं बाबा जी, बहुत स्वाद लैमन बनाते हैं। कितने साल पुरानी रेहड़ी है जी? ये 42 साल पुरानी रेहड़ी है जी। अच्छा जी, पहले पापा जी होंगे तो फिर बड़े भाई साहब होंगे जी। अच्छा जी, अच्छा जी, रेहड़ी 42 साल तो ला रहे हैं जी? ला रहे हैं। अच्छा जी, लैमन की बनाने हो रहे? सिकंजमी लैमन जी, पहले साड़ी सिकंजमी मशहूर होंगी थी, हूँ लैमन मशहूर है जी। अच्छा जी, अच्छा। बाहरले देशों तक, फरीदाबाद, नोएडा, ਅਦੋ ਜੰਮੂ ਕਸ਼ਮੀਰ ਦੇ ਜਿੰਨੇ ਮੁੰਡੇ ਇੱਥੇ ਕਾਲਜ ਪੜ੍ਹਨ ਆਉਂਦੇ ਸਭ ਸਾਡੇ ਕੋਲ ਆ ਕੇ ਸਾਰੇ ਇੱਥੇ ਆਉਂਦੇ ਨੇ ਸਾਡੇ? ਹਾਂਜੀ, ਦੂਰੋਂ ਦੂਰੋਂ ਜੀ। ਹਾਂਜੀ, ਕਿੰਨਾ ਦਾ ਗਲਾਸ ਹੈ ਜੀ? 20 ਰੁਪਏ ਗਲਾਸ ਹੈ ਜੀ। ਛੋਟੇ ਛੋਟੇ ਬੱਚੇ ਵੀ ਖੁਸ਼ ਹੋ ਕੇ ਪੀ ਕੇ ਜਾਂਦੇ ਜੀ। ਕੋਈ ਦੁਕਾਨ ਨਹੀਂ ਬਣਾਈ ਆਪਾਂ ਨੇ ਜੀ? ਦੁਕਾਨ ਨਹੀਂ ਬਣਾਈ ਜੀ ਜੀ। ਅੱਛਾ, 42 ਸਾਲ ਤੋਂ ਰੇਹੜੀ ਹੋਇਆ ਜੀ? 42 ਸਾਲ ਤੋਂ ਰੇਹੜੀ ਇੱਥੇ ਹੀ ਜੀ। ਠੀਕ ਹੈ, ਸਾਨੂੰ ਦਿਓ ਜੀ ਫਿਰ ਸਿਕੰਜਮੀ। इटली तक फोन आते सू, एक अमरीका बैठा मुंडा, उनका भी फोन सू आता साढ़े को सिकंजमी पी के जाते थे। हूँ सा महाराष्ट्र तो जब कणक का सीजन आता है, फतेहगढ़ साहब मत्था टेकन आते 8 बंदे, वह भी साढ़े को सिकंजमी इतों लाजमी पी के जाते हैं साल बाद जी। देखो इटली तक फोन आते ने, इटली तक फेमस है सिकंजमी इन्हों की, चर्च ने दूर दूर तक सरहंद के बच्चे सिकंजमी है, रेहड़ी लगती है इन्हों की बरोटे थले गुप्ते डाक्टर के सामने। तुम उ आ सकते हो, सिकंजमी पी सकते हो। लैमन सोडा बहुत सोहना बनाते हैं, 20 रुपये का गिलास है। तो माता जी भी शुरू तो नाल हेल्प कर रहे हैं, तुम देख सकते हो, उन्होंने दिखा सकते हो माता जी भी। माता जी तुम भी तुम हेल्प करा रहे हो जी? हाँ जी। कितना टाइम हो गया जी? चार पाँच साल। चार पाँच साल बड़े भाई साहब पूरे हो गए थे जी, फिर
हाँ जी बड़े भाई साहब पूरे होने ना लग गए जी माता जी नौकर असी कोई रखिया नहीं है जी ना उन्होंने फिर सफाई होंगी गुलाब गुलाब रेडी का नाम लोकेशन भी दसती मैं लोकेशन बरोटे थले लगती है डॉक्टर गुप्ते के सामने इको रेहड़ी और पूरे पूरी चर्च है इलाके दे विच बस बाद लैमन सोडा लैमन पा के बाबा जी लैमन तो अलावा बनाने सकंजमी भी हाँ जी लैमन तो बन सकंजमी बहुत वधिया बनती है साडे वो भी 20 रुपए रेट है जी 20 रुपए रेट है जी दो नींबू पा के दे दे सकंजमी च ऐसी एक नींबू पैंदा जी अच्छा जी ठीक है जी 1980 दी लगदी आ रही है जी ਉਹਦਾ ਟੇਸਟ ਫੇਮਸ ਹੈ ਫਿਰ ਤਾਂ ਕਰਕੇ ਲੋਕ ਦੂਰੋਂ ਇੱਕੋ ਹੱਥ ਚੱਲ ਰਿਹਾ ਜੀ ਪਾਪਾ ਜੀ ਟਾਈਮ ਦਾ ਇੱਕੋ ਹੱਥ ਚੱਲ ਰਿਹਾ ਨਾ ਕੋਈ ਵਧਿਆ ਨਾ ਕੋਈ ਘਟਿਆ ਜੀ ਤੋ ਤੂੰ ਪਹਿਲਾਂ ਕੌਣ ਕੰਮ ਕਰਦਾ ਸੀ ਪਾਪਾ ਜੀ ਅੱਛਾ ਜੀ ਹਾਂਜੀ ਫਿਰ ਵੱਡਾ ਭਾਈ ਆ ਗਿਆ ਜੀ ਉਹਨਾਂ ਦੀ ਡੈਥ ਹੋ ਗਈ ਪਾਪਾ ਜੀ ਡੈਥ ਹੋ ਗਈ ਮਾਪਾ ਜੀ ਉਹਨਾਂ ਦੀ ਡੈਥ ਹੋਈ ਕਿੰਨਾ ਟਾਈਮ ਹੋ ਗਿਆ ਜੀ ਪਾਪਾ ਜੀ ਦਾ ਡੈਥ ਹੋਈ ਨੂੰ 15 ਸਾਲ ਹੋ ਗਏ ਜੀ ਭਾਈ ਜੀ ਦਾ ਡੈਥ ਹੋਈ ਨੂੰ 5-6 ਸਾਲ ਹੋ ਗਏ ਜੀ ਹਾਂ ਫਿਰ ਸਕੰਜਵੀ ਤੂੰ ਤੂੰ ਵੀ ਚੱਕ ਆਪਣੀ ਸਕੰਜਵੀ ਪੀਲੀ ਦੇ ਕਿਵੇਂ ਲੱਗੀ ਬਾਈ ਜੀ ਰਸਕਾਂ ਜੀ ਪੀਣ ਆਇਆ ਬਾਈ ਜੀ ਪੀਲੀ ਜੀ ਤੁਸੀਂ ਕਿੱਥੋਂ ਆਉਂਦੇ ਹੋ ਜੀ ਬਿੜੀ ਜੀ ਪਰ ਲੋਕ ਲਿਆ ਯਾਰ ਲੋਕ ਲਿਆ ਹਾਂਜੀ ਹਾਂਜੀ ਕਾਫੀ ਫੇਮਸ ਦੁਕਾਨ ਆ ਨਾ ਜੀ ਬਹੁਤ ਜ਼ਿਆਦਾ ਜੀ ਕਾਫੀ ਟਾਈਮ ਤੋਂ ਆਇਆ ਮਤਲਬ ਹੋ ਕੇ ਮੈਨੂੰ ਘੱਟੋ ਘੱਟ 20-25 ਸਾਲ ਤੋਂ ਮੈਨੂੰ ਹੋ ਕੇ ਦੇਖਦੇ ਨੇ 14-15 ਸਾਲ ਮੈਨੂੰ ਹੋਰ ਅੱਗੇ ਲੱਗੇ ਨੂੰ ਅਸੀਂ ਸਕੂਲ ਟਾਈਮ ਤੋਂ ਆ ਰਹੇ ਹਾਂ ਇਹਨਾਂ ਟੇਸਟ ਬਣਾਉਂਦੇ ਨੇ ਕਾਫੀ ਬਹੁਤ ਜ਼ਿਆਦਾ ਜੀ ਫੇਮਸ ਨੇ ਪੂਰੇ ਸਾਰੇ ਸਰਹੰਦ ਮੰਡੀ ਦੇ ਵਿੱਚ ਸਾਡੀ ਸ਼ੋਪ ਵੀ ਕਹਿੰਦੇ ਹੈ ਵੀ ਜੇ ਤਾਂ ਸਕੰਜਵੀਆਂ ਵਾਲਾ ਖੜਦਾ ਹੈ ਉੱਥੇ ਫੈਸ਼ਨ ਫੁੱਟਵੇਅਰ ਹੈ ਹਾਂਜੀ ਹਾਂਜੀ ਸਾਡੀ ਸ਼ੋਪ ਇਹਨਾਂ ਤੋਂ ਵੱਧ ਦੀ ਹੈ ਨਾ ਇਹਨਾਂ ਦੀ ਸਕੰਜਵੀ ਦਾ ਪਹਿਲਾਂ ਤੁਹਾਡੀ ਸ਼ੋਪ ਕਿਹੜੀ ਹੈ ਜੀ ਸਾਡੀ ਸਾਡੀ ਫੈਸ਼ਨ ਫੁੱਟਵੇਅਰ ਫੈਸ਼ਨ ਫੁੱਟ ਹਾਂਜੀ ਹਾਂਜੀ ਅਤੇ ਮਸ਼ਹੂਰ ਨੇ ਯਾਨੀ ਕਾਫੀ ਦੂਰ ਤੱਕ ਫੇਮਸ ਹੈ ਇਹਨਾਂ ਦੀ ਪੂਰੀ ਫੇਮਸ ਚਰਚ ਹੈ ਕਾਫੀ ਚਰਚੀ ਫੁੱਲ ਜੀ ਫੁੱਲ ਚਰਚ ਕਿਉਂਕਿ ਹਾਂਜੀ ਹਾਂਜੀ ਕਿਉਂਕਿ ਸਾਡੀ ਜਿੱਦਾਂ ਕਹਿੰਦੇ ਸਕੰਜਵੀ ਵਾਲਾ ਖੜਦਾ ਹੈ ਬਰੁੱਟ ਦੇ ਨੀਚੇ ਉੱਥੇ ਸਾਡੀ ਸ਼ੋਪ ਅਸੀਂ ਜਿਹਨੇ ਮਤਲਬ ਕਿਸੇ ਬਾਹਰੋਂ ਆਉਣਾ ਹੈ ਕੋਈ ਪਟਿਆਲੇ ਤੋਂ ਕੋਈ ਕਿੱਥੋਂ ਵੀ ਬਾਹਰੋਂ ਆਉਣਾ ਫਿਰ ਅਸੀਂ ਇਹਨਾਂ ਦੇ ਹੋ ਜਾਂਦੇ ਫਿਰ ਉਰੇ ਆਏ ਪਹੁੰਚਦੇ ਨੇ ਫਿਰ ਸਕੰਜਵੀ ਇਹਨਾਂ ਤੋਂ ਜ਼ਰੂਰ ਪੀ ਕੇ ਜਾਂਦੇ ਨੇ ਹਲਕਾ ਬਾਈ ਸਾਨੂੰ ਸਕੰਜਵੀ ਵਾਲੇ ਦੇ ਨਾਲ ਉਹਨਾਂ ਨੂੰ ਜ਼ਰੂਰ ਖਾਓ ਸਾਡੇ ਕੋਲ ਭਲਵਾਨ ਬੈਠੇ ਨੇ ਅੰਦਰ ਪਰਵਿੰਦਰ ਧੂਮ ਛੇੜੀ ਹੋਰ ਵੀ ਕਾਫੀ ਆਉਂਦੇ ਨੇ ਹੋਰ ਅਫਸਰ ਬਥੇਰੇ ਆਉਂਦੇ ਨੇ ਸਾਡੇ ਕੋਲ ਜੁੱਤੀ ਸਾਡੀ 30 ਸਾਲ ਪੁਰਾਣੀ ਦੁਕਾਨ ਹੈ ਸਾਡੇ ਅੱਗੇ ਹੁੰਦੀ ਸੀ ਬਾਲੀ ਫੁੱਕ ਸ਼ੋਪ ਦੇ ਨਾਲ ਹੁਣ ਹੋ ਰਹੀ ਹੈ ਜੀ ਸਾਰੇ ਮਤਲਬ ਪੀ ਕੇ ਜਾਂਦੇ ਨੇ ਇਹੋ ਜਿਹਾ ਕੀ ਪਾਉਂਦੇ ਨੇ ਜਿਹੜੀ ਤੁਹਾਡੇ ਦੂਰ ਦੂਰ ਤੱਕ ਚਰਚੇ ਨੇ ਸਾਡਾ ਮਸਾਲਾ ਬਹੁਤ ਵਧੀਆ ਜੀ 4-5 ਚੀਜ਼ਾਂ ਪਾਈਦੀਆਂ ਮਸਾਲੇ ਕਾਲਾ ਲੂਣ ਚਿੱਟਾ ਲੂਣ ਕਾਲੀ ਮਿਰਚ ਜੀਰਾ ਅਤੇ ਚਾਟ ਮਸਾਲਾ ਇਹ ਪਾ ਕੇ ਬਹੁਤ ਵਧੀਆ ਨਮਕ ਤਿਆਰ ਕਰਦੇ ਹਾਂ ਅਸੀਂ ਤੁਹਾਨੂੰ 42 ਸਾਲ ਹੋ ਗਏ ਜੀ ਇੰਨਾ ਟਾਈਮ ਬਸ ਇੱਥੇ ਤਰੱਕੀ ਇੱਥੇ ਜੋ ਘੇਰ ਹੈਗੇ ਬਸ ਤਰੱਕੀ ਨਹੀਂ ਕੀਤੀ ਬਹੁਤੀ ਨਹੀਂ ਨਹੀਂ ਅੱਗੇ ਤੁਹਾਡੀ ਇੰਨੀ ਫੇਮਸ ਦੁਕਾਨ ਚੱਲਦੀ ਹੈ ਜੀ ਅੱਗੇ ਰੇਹੜੀ ਤੁਸੀਂ ਲਾਈ ਹੋਈ ਹੈ ਜੀ ਅੱਗੇ ਦੁਕਾਨ ਪਾਉਣ ਦੀ ਨੇ ਸੋਚੀ ਸੋਚੀ ਨਹੀਂ ਹੈ ਜੀ ਬਸ ਦੁਕਾਨ ਨਹੀਂ ਪਾਈ ਇੱਥੇ ਬਸ ਸੈਟ ਰਹਿ ਗਏ ਜੀ ਬਸ ਅੱਛਾ ਜੀ ਇਹਨੇ ਦੂਰ ਦੂਰੋਂ ਲੋਕ ਆਉਂਦੇ ਨੇ ਕਿੱਥੋਂ ਆਉਂਦੇ ਇਟਲੀ ਤੱਕ ਸਾਡੇ ਅਮਰੀਕਾ ਤੱਕ ਮਸ਼ਹੂਰ ਹੈ ਦੋ ਫਰੀਦਾਬਾਦ ਨੋਡਾ ਜੰਮੂ ਕਸ਼ਮੀਰ ਦੇ ਮੁੰਡੇ ਇੱਥੇ ਬੱਚੇ ਪੜ੍ਹਨ ਵਾਸਤੇ ਆਉਂਦੇ ਕੁੜੀਆਂ ਮੁੰਡੇ ਫਤਿਹਗੜ੍ਹ ਕਾਲਜ ਸਾਰੇ ਸਾਡੇ ਕੋਲ ਸਕੰਜੀ ਪੀ ਕੇ ਜਾਂਦੇ ਜੀ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਕਰਦੇ ਨੂੰ ਮੈਨੂੰ 7 ਸਾਲ ਹੋ ਗਏ ਜੀ ਉਸ ਤੋਂ ਪਹਿਲਾਂ ਕੌਣ ਕਰਦਾ ਸੀ ਉਸ ਤੋਂ ਵੱਡਾ ਭਾਈ ਤਾਂ ਜੀ ਵੱਡੇ ਭਾਈ ਨੇ ਉਹਨੇ ਕੀਤੀ ਆ 8-6 ਸਾਲ ਉਹਨੇ ਜਿਹੜੀ ਲਾਈ ਉਹ ਤੋਂ ਪਾਪਾ ਜੀ ਨੇ ਲਾਈ 80 ਤੋਂ ਪਾਪਾ ਜੀ ਲਾ ਗਏ ਆ ਸਭ ਸਿਫਤਾਂ ਕਰਦੇ ਪਿੰਡ ਪਿੰਡ ਸਾਡੇ ਸੱਦੋ ਮਾਜਰੇ ਪੁੱਛ ਲਓ ਜਾ ਕੇ ਸਾਨੀਪੁਰ ਪੁੱਛ ਲਓ ਜਿਹਨੂੰ ਮਰਜ਼ੀ ਪੁੱਛ ਲਓ ਸਾਡੀ ਸਕੰਜਵੀ ਮਸ਼ਹੂਰ ਹੈ ਜੀ ਅੱਛਾ ਪੂਰੇ ਸਰਹੰਦ ਤੋਂ ਬਾਹਰ ਹੀ ਮਸ਼ਹੂਰ ਹੈ ਹਾਂਜੀ ਮਸ਼ਹੂਰ ਹੈ ਜੀ ਪਟਿਆਲੇ ਜਾ ਕੇ ਪੁੱਛ ਲਿਓ ਜਿਹਨੂੰ ਮਰਜ਼ੀ ਮੋਹਾਲੀ ਪੁੱਛ ਲਿਓ ਜਿਹਨੂੰ ਮਰਜ਼ੀ ਇਹ ਗੁਪਤੇ ਦੇ ਸਾਹਮਣੇ ਅਤੇ ਬਰੋਟੇ ਦੇ ਥੱਲੇ ਸਕੰਜਵੀ ਰੇਹੜੀ ਲੱਗੀ ਹੋਈ ਹੈ ਬਾਬਾ ਜੀ ਰਾਜੀ ਬਸ ਬਰੋਟੇ ਥੱਲੇ ਰੇਹੜੀ ਲੱਗੀ ਹੋਈ ਇੱਕੋ ਰੇਹੜੀ ਲੱਗਦੀ ਉਹ 42 ਸਾਲਾਂ ਦੀ ਇੱਕੋ ਰੇਹੜੀ ਲੱਗਦੀ ਆ ਰਹੀ ਅਤੇ ਹੋਰ ਕੀ ਦਿੰਦੇ ਤੁਸੀਂ ਹੋਰ ਕੀ ਬਣਾਉਂਦੇ ਹੋ ਜੀ ਆਪਣੇ ਇਸ ਤੋਂ ਇਲਾਵਾ ਸਕੰਜਵੀ ਹੈ ਜੀ ਅਤੇ ਲੈਮਨ ਹੈ ਜੀ ਬਸ ਲੈਮਨ ਹਾਂਜੀ ਦੋ ਹੀ ਆਈਟਮ ਹੈ ਜੀ ਮੈਂ ਇੱਥੇ ਹੀ ਹਾਂ ਲੋਕਲ ਹੀ ਹਾਂ ਲੋਕਲ ਹੈ ਤੁਸੀਂ ਸਕੰਜਵੀ ਡੇਲੀ ਬਣਾਉਂਦੇ ਹੋ ਹਾਂਜੀ ਕਦੀ ਕਦੀ ਜਦੋਂ ਦਿਲ ਕਰੇ ਕਾਫੀ ਫੇਮਸ ਹੈ ਇਹਨਾਂ ਦੀ ਸਕੰਜਵੀ ਹਾਂਜੀ ਇਹਨਾਂ ਦੀ ਵਧੀਆ ਹੁੰਦੀ ਹੈ ਨਾ ਟੇਸਟ ਵਧੀਆ ਹੁੰਦਾ ਇੱਕੋ ਰੇਹੜੀ ਹੋ ਰਹੀ ਸਰਹੰਦ ਦੇ ਵਿੱਚ ਜੋ ਰੇਹੜੀਆਂ ਹੋਰ ਵੀ ਹੈਗੀਆਂ ਨੇ ਪਰ ਇਹਨਾਂ ਦਾ ਟੇਸਟ ਅਲੱਗ ਇਹਨਾਂ ਟੇਸਟ ਡਿਫਰੈਂਟ ਹੈ ਜਾਣੀ ਕਾਫੀ ਫੇਮਸ ਨੇ ਇਹ ਹਾਂਜੀ ਹਾਂਜੀ ਠੀਕ ਹੈ ਜੀ ਅਤੇ ਸਕੰਜਵੀ ਇਹਨਾਂ ਦੀ ਬਹੁਤ ਸਵਾਦ ਅਸੀਂ ਪੀਤੀ ਹੈ ਹੁਣ ਸਾਡੇ ਕੈਮਰਾਮੈਨ ਨੇ ਪੀਤੀ ਹੈ ਬੂਟਾ ਸਿੰਘ ਨੇ ਅਤੇ ਬਹੁਤ ਸਵਾਦ ਲੱਗੇ ਸਕੰਜਵੀ ਲੈਮਨ ਸਕੰਜਵੀ ਇਹਨਾਂ ਦੀ ਅਤੇ ਬਹੁਤ ਸਵਾਦ ਲੱਗੀ ਹੈ ਅਸੀਂ ਹੁਣੇ ਪੀ ਕੇ ਹਟੇ ਹਾਂ 20 ਰੁਪਏ ਦਾ ਗਲਾਸ ਹੈ ਇਹ ਫੋਨਪੇ ਵੀ ਕਰਦੇ ਨੇ ਇਹਨਾਂ ਦਾ ਸਕੈਨ ਕਰਕੇ ਤੁਸੀਂ ਫੋਨਪੇ ਕਰ ਸਕਦੇ ਹੋ ਗੂਗਲ ਪੇ ਕਰ ਸਕਦੇ ਹੋ ਪੇਟੀਐੱਮ ਵੀ ਕਰ ਸਕਦੇ ਹੋ
42 साल पुरानी रेहड़ी है। इत्थे लगदी है बरोटे थले। तुसी विजिट आके विजिट कर सकते हो तो सकंजमी पी सकते हो। इन्हां दा इक्को टेस्ट है लैमन सकंजमी ते कली सकंजमी बनाउंदे ने। दोनों का एक रेट है जी? दोनों एक रेट है। मिक्स रेट है 20 रुपये गिलास है जी। जब नवा नवा काम शुरू किया 150 रुपये गिलास होता था जी, हूँ 20 रुपये गिलास हो गया जी। महंगाई बढ़ती हो गई है, घटती नहीं गई। और टिकाणा तुम चेंज नहीं करे? टिकाणा चेंज नहीं किया जी, बस रब की कृपा नाल ठीक खड़े जी। बस सकंजमी असी पी लिया हूँ बाजार के बिच बाबा जी को, हूँ एक कुलचा हो जाए तो फतेहगढ़ साहब कुलचे रेहड़ी रेहड़ी लगती है वो मशहूर हो भी उत्थे चलते आप जाके कुलचा खाने। चलो थानू अगे हम दिखाने वीडियो के। चलो असी रोड चढ़ गए हैं फतेहगढ़ साहब वाला। फतेहगढ़ साहब जाता रोड है तो जाके कुलचा खावे हूँ। असी गलबात करांगे भाई नाल, बहुत वधिया कुलचे बनाउंदा है। आओ लेके चलदा तुहानू कुलचे वाले भाई कोल। रेहड़ी बहुत मशहूर है उहदी। इत्थे पता नहीं की हो गया, भाई ने टाकी खोलती गड्डी दी, लगता कोई एक्सीडेंट होने तो बच गया। 15 मिनट लगने, बस 15 मिनट का रास्ता। तुसी संभल के बैठे हो तो थोड़ी इंटरव्यू करावांगे, थोड़ी इंटरव्यू नहीं करावांगे, असी इंटरव्यू करांगे। गलत बोल गया मैं, इंटरव्यू करांगे असी। देख सकते हो कितना सोहना मोटरसाइकिल है, छोटा जा। तुसी जे मैं देख सकते हो रोड बहुत चलता है, बहुत ज्यादा चलता रोड। मैंने बुटा सिया तुसी बोलना चाहते हो कुछ? आप बूटा नहीं बोलना चाहता, कैमरा मैन सिर्फ कैमरे पीछे काम करना चाहता है। आ गया मिल गया रेहड़ी, मिल गई रेहड़ी, मिल गई सरदार जी फास्ट फूड। ये रेहड़ी असी लभण आए थे, सानू मिल गई है रेहड़ी। अच रेहड़ी है सरदार जी फास्ट फूड। ये भाई जी रेहड़ी लाने इतने हत्ते वाली कनेडियन पिज्जा सामने। तो भाई जी संग्रह हरेक महीने की संगरांद में लंगर लाने कुलचों का। तो गलबात करते हैं भाई जी नाल, कितने टाइम पुरानी तुहाडी इह रेहड़ी है, कदों काम चलिया वै? तो संगरांद में जो तुसीं लंगर लाने हो ये तुहाडे मन विच कितना ख्याल है जी? खालसा जी, वो तो मेरी ना बेटी है एक छोटी, कहिंदी पापा भी अपनी सेल सोहनी होई जांदी है, क्योंकि वह न्याणी है, उहनूं पता नहीं तां हैगा भी 10-10 दे नोट किन्ने कहां किन्ने कि नहीं। वो कहिंदी भी पापा अपनी सेल बहुत ही होंगी, भी आप एक दिन ना भी लंगर ही ला दया करो। मैं चलो ठीक है, महाराज की कृपा नाल वाह हर संगरांद नूं ऐ लंगर ही ला दी दा। फिर तो बाबा जी काफ़ी खर्चा हो जाता होना संगरांद वाले दिन तुहाडा? बाबा जी कोई फर्क नहीं पैंदा उरे। अच्छा जी। हाँ कुछ नहीं पता चलता जी उरे, भी महाराज आप इहदे विचों ही निकल ही जांदा सब। जदों दसवंध कटदे आपां अपना फिर काम वध चलदा उन्ना ही होर। बहुत कृपा, बहुत महाराज जी साहिबजादियां दी बहुत कृपा। कृपा होनी चाहिए है जी, जो आप गुरुआ वास्ते आप दसवंध कटते हैं, हरेक महीने लंगर चलाने, कुलचे रेहड़ी लाई बाई ने लंगर चला हरेक महीने कुलचों का। ये जिन्हें मर्जी चे भावें चार लेके जाइए, भावें एक दो कुलचा जिन्ना मर्जी बल जा सकते हैं जी, कोई चक्कर नहीं ना, वो रोक टोक नहीं किसी भी। अच्छा, जिन्हें अगले ने कहता 50 कुलचे चाहिए, 50 बैक हो गए। अच्छा, 50 भी ले जा सकते हैं जी? देखो छको जिन्हें मर्जी ले जाओ, कोई चक्कर नहीं हो रहा भीरे, कोई भी महाराज की बहुत कृपा। ਤੁਹਾਡੀ ਰੇਹੜੀ ਪੱਕੀ ਇੱਥੇ ਲੱਗ ਰਹੀ ਹੈ ਸ਼ੁਰੂ ਤੋਂ? ਹਾਂਜੀ ਹਾਂਜੀ ਵੀਰ ਜੀ, ਹੋ ਰਹੀ ਜੀ। ਕਿੰਨਾ ਟਾਈਮ ਹੋ ਗਿਆ ਜੀ? ਉਰੇ ਜੀ ਉਰੇ ਤਾਂ ਹੋ ਗਏ ਜੀ ਮੈਨੂੰ 2.5 ਸਾਲ ਹੋ ਗਏ ਜੀ ਉਰੇ। ਪਹਿਲਾਂ ਮੈਂ ਚਾਵਲਾ ਚੌਂਕ ਸੀ, ਉੱਥੇ ਤੋਂ ਸਟਾਰਟ ਕਰਿਆ ਤਾ ਇਹ।
ਵੀ ਆਹੀ ਕੁਲਚਿਆਂ ਦਾ ਕੰਮ ਮਹਾਰਾਜ ਦੀ ਕਿਰਪਾ ਨਾਲ ਵੀ ਬਹੁਤ ਵਧੀਆ। ਹਾਂਜੀ ਹਾਂ। ਵੈਸੇ ਕਿੰਨੇ ਸਾਲ ਹੋ ਗਏ ਜੀ? ਵੈਸੇ ਤਾਂ ਜੀ ਹੋ ਗਏ ਮੈਨੂੰ 6 ਸਾਲ ਲੱਗ ਗਏ ਹੈ ਕੰਮ। ਅੱਛਾ। ਹਾਂਜੀ ਵੀ ਬਹੁਤ ਵਧੀਆ, ਮਹਾਰਾਜ ਦੀ ਸਾਹਿਬਜ਼ਾਦਿਆਂ ਦੀ ਕਿਰਪਾ ਬਹੁਤ ਹੈ। ਯਾਨੀ ਕਾਫੀ ਦੂਰੋਂ ਦੂਰੋਂ ਲੋਕ ਆਉਂਦੇ ਨੇ ਖਾਣ ਕੁਲਚੇ? ਹਾਂਜੀ ਹਾਂ। ਕਿੱਥੋਂ ਕਿੱਥੋਂ ਆਉਂਦੇ ਨੇ ਜੀ? ਬਾਬਾ ਜੀ ਉਰੇ ਕੋਈ ਪਤਾ ਹੀ ਨਹੀਂ ਹੈਗਾ, ਬੰਬੇ ਤੋਂ ਵੀ ਬੀਬੀ ਆਉਂਦੀ ਹੈ ਇੱਕ ਆਪਣੇ ਕੋਲ। ਅੱਛਾ ਜੀ। ਹਾਂਜੀ ਦੇਖ ਲਓ ਕਿੰਨੇ ਬੰਬੇ ਤੋਂ ਵੀ ਬੀਬੀ ਆਉਂਦੇ ਕੁਲਚਾ ਖਾਣਾ। ਉਹ ਅਜੇ ਨਹੀਂ ਗਏ। ਇੰਨੇ ਫੇਮਸ ਕੁਲਚੇ ਨੇ ਸਰਦਾਰ ਜੀ ਫੂਡ, ਫਾਸਟ ਫੂਡ। ਤੁਸੀਂ ਬੀਬੀ ਆਉਂਦੇ ਆ ਆਪਣੇ ਫਤਿਹਗੜ੍ਹ ਸਾਹਿਬ ਵੀ ਆਉਂਦੇ ਆ ਗੁਰਦੁਆਰਾ ਸਾਹਿਬ ਉਹ। ਅੱਛਾ ਜੀ। ਹਾਂਜੀ ਉਹਨਾਂ ਨੇ ਜਦ ਵੀ ਆਉਣਾ ਕੁਲਚੇ ਛੱਕ ਕੇ ਜਾਣੇ ਆ। ਹੁਣ ਵੀ ਦੇਖ ਲਓ ਹਿਸਾਬ ਲਾ ਲਓ ਤੁਸੀਂ ਵੀ ਉਹਨਾਂ ਨੇ ਉਹਨਾਂ ਫੈਮਿਲੀ ਆਉਂਦੀ ਉਰੇ ਫਤਿਹਗੜ੍ਹ ਸਾਹਿਬ ਮੱਥਾ ਟੇਕਣ, ਉਹਨਾਂ ਸਾਰਿਆਂ ਨੇ ਆਉਣਾ, ਘਰ ਵੀ ਆ ਕੇ ਜਾਂਦੇ ਆ। ਹਾਂ। ਕੁਲਚੇ ਦਾ ਰੇਟ ਕੀ ਹੈ ਜੀ ਆਪਣਾ? ਕੀ ਰੇਟ ਆ ਕੁਲਚੇ ਦਾ? ਕੁਲਚੇ ਦਾ ਰੇਟ ਸਿਰਫ 10 ਰੁਪਏ ਹੈ ਜੀ। ਸਿਰਫ 10 ਰੁਪਏ? ਤੂੰ ਦੇਖ ਸਕਦੇ ਹੋ ਰੇਟ ਵੀ ਕੋਈ ਜ਼ਿਆਦਾ ਨਹੀਂ ਹੈਗਾ ਬਾਈ। ਕੁਲਚੇ ਰੇਹੜੀ ਲਾਉਂਦੇ ਨੇ, ਬਹੁਤ ਹੀ ਫੇਮਸ ਹੈ ਅਤੇ ਬਹੁਤ ਹੀ ਸਵਾਦ ਕੁਲਚੇ ਬਣਾਉਂਦੇ ਨੇ। ਅਤੇ ਹੋਰ ਬਾਈ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ? ਬਸ ਵੀਰ ਜੀ ਮਹਾਰਾਜ ਇੱਕ ਹੋਰ ਗੱਲ ਆ, ਸੱਚਾਈ ਪਰ ਚੱਲੋ, ਮਿਹਨਤ ਕਰੋ ਆਪਣਾ, ਮਹਾਰਾਜ ਆਪੇ ਕਿਰਪਾ ਕਰਦੇ। ਮਿਹਨਤ ਨੂੰ ਫਲ ਲੱਗਦਾ ਜੀ? ਲੱਗਦਾ ਜੀ ਲੱਗਦਾ, ਕਿਸੇ ਚੀਜ਼ ਦਾ ਘਾਟਾ ਨਹੀਂ ਬਾਬਾ ਜੀ। ਮਹਾਰਾਜ ਸਾਹਿਬਜ਼ਾਦੇ ਨੇ ਇਹੀ ਜੀ ਕਿਰਪਾ ਕਰੀ ਹੋਈ ਆ ਬਹੁਤ, ਵੀ ਮੈਂ ਕਹਿੰਦਾ ਰੌਣਕ ਲੱਗੀ ਰਹਿੰਦੀ ਆ ਉਰੇ, ਰੌਣਕ ਲੱਗੀ ਰਹਿੰਦੀ ਆ ਸਾਰਾ ਦਿਨ ਬਹੁਤ, ਵੀ ਕੋਈ ਹਿਸਾਬ ਹੀ ਨਹੀਂ ਹੈਗਾ। ਆਪਾਂ ਕਹਿ ਨਹੀਂ ਦਿੰਦੇ ਹੈਗੇ ਵੀ ਆਪਾਂ ਨੂੰ ਕੋਈ ਘਾਟਾ ਨਹੀਂ ਹੈਗਾ, ਸਾਰੀ ਹਰੇਕ ਚੀਜ਼ ਪੂਰੀ ਹੈ। ਠੀਕ ਹੈ। ਉਨੀ ਦੁੱਗਣੀ ਜ਼ਿਆਦਾ ਸੇਲ ਹੁੰਦੀ ਹੈ। ਕੁਲਚਾ ਬਹੁਤ ਸਵਾਦ ਹੈ ਜੀ, ਖਾ ਕੇ ਪਤਾ ਲੱਗਦਾ ਬਹੁਤ ਸਵਾਦ ਕੁਲਚਾ। ਦੂਰੋਂ ਦੂਰੋਂ ਲੋਕ ਆਉਂਦੇ ਨੇ ਇੱਥੇ ਖਾਣ ਵਾਸਤੇ, ਸਰਦਾਰ ਜੀ ਫਾਸਟ ਫੂਡ ਬਹੁਤ ਲਾਜਵਾਬ ਆ। ਅਭੀ ਤੁਹਾਡਾ ਕੁਲਚਾ ਬਹੁਤ ਸਵਾਦ ਲੱਗਿਆ ਜੀ, ਵੱਖਰਾ ਟੇਸਟ ਆ ਜੀ। ਇਹ ਕੁਲਚਾ ਕਦੇ ਨਹੀਂ ਖਾਧਾ ਜੀ ਮੈਂ, ਤੁਹਾਡੇ ਕੋਲ ਖਾਧਾ ਜੀ, ਵੱਡੇ ਵੱਡੇ ਰੈਸਟੋਰੈਂਟ ਵਿੱਚ ਜਾ ਕੇ ਦੇਖ ਲਿਆ ਮੈਂ, ਪਰ ਇਹੋ ਜਿਹਾ ਕੁਲਚਾ ਨਹੀਂ ਖਾਧਾ ਜੀ। ਬਹੁਤ ਸਵਾਦ ਹੈ ਜੀ, ਕੀ ਪਾਉਂਦੇ ਹੋ ਇਹੋ ਜਿਹਾ? ਇਹਦਾ ਬਾਬਾ ਜੀ ਮਹਾਰਾਜ ਦੀ ਕਿਰਪਾ ਹੈ ਜੀ। ਅੱਛਾ ਜੀ। ਸਾਹਿਬਜ਼ਾਦਿਆਂ ਦੀ ਕਿਰਪਾ ਹੈ ਜਿਹੜਾ ਉੱਥੇ ਉਹਨਾਂ ਦੀ ਬਦੌਲਤ ਸਾਰਾ ਕੁਛ ਹੁੰਦਾ ਜੀ। ਹਾਂਜੀ ਹਾਂਜੀ। ਆਪਾਂ ਤਾਂ ਕੁਛ ਨਹੀਂ, ਆਪਾਂ ਬਣਾ ਨਹੀਂ ਸਕਦੇ, ਉਹਨਾਂ ਦੇ ਨਾਂ ਲੈ ਕੇ ਉਹ ਬਣਾਈਦਾ, ਮਹਾਰਾਜ ਆਪੇ ਬਰਕਤ ਪਾਉਂਦਾ ਜੀ, ਉਹੀ ਕਿਰਪਾ ਕਰਦੇ ਜੀ ਬਸ। ਸੰਗਰਾਂਦ ਵਾਲਾ ਦਿਨ ਜਿਹੜਾ ਵੀ ਆਉਂਦਾ ਉਹਨੂੰ ਕੁਲਚਾ ਤੁਸੀਂ ਦਿੰਦੇ ਹੋ ਹਰੇਕ ਨੂੰ? ਹਾਂਜੀ। ਉਹਨਾਂ ਨੂੰ ਫ੍ਰੀ ਹੈ ਜੀ? ਫ੍ਰੀ ਹੈ ਜੀ, ਲੰਗਰੇ ਆ ਬਸ, ਇੱਕ ਲਿਖੇ ਦਾ ਵੀ ਜਿੰਨੇ ਮਰਜ਼ੀ ਛਕੋ। ਅੱਛਾ ਜੀ। ਹਾਂ ਕੰਮ ਹੋਰ ਹੀ ਵੱਧਦਾ ਜੀ, ਵੱਧਦਾ ਫੁੱਲਦਾ ਕੰਮ ਤਾਂ। ਕੰਮ ਦਾ ਕੋਈ ਤੋੜੇ ਨਹੀਂ ਜੀ, ਚਾਹੇ ਸਾਰੀ ਰਾਤ ਲੱਗੇ ਰਹੀਏ। ਅੱਛਾ ਜੀ। ਮਹਾਰਾਜ ਦੀ ਕਿਰਪਾ ਬਹੁਤ ਕਿਰਪਾ ਜੀ ਮਹਾਰਾਜ ਦੀ, ਉਰੇ ਧਰਤੀ ਉਹ ਸ਼ਹੀਦਾਂ ਵਾਲੀ ਧਰਤੀ ਆਪਣੀ ਸ਼ਹੀਦਾਂ ਦੀ ਧਰਤੀ ਹੈ, ਇੱਥੇ ਕਿਰਪਾ ਬਣੀ ਵੀ ਆ ਮਹਾਰਾਜ ਦੀ, ਛੋਟੇ ਸਾਹਿਬਜ਼ਾਦਿਆਂ ਦੀ ਕਿਰਪਾ ਹੈ। ਅਤੇ ਸਾਨੂੰ ਕੁਲਚਾ ਬਹੁਤ ਸਵਾਦ ਲੱਗਿਆ ਅਤੇ ਬਹੁਤ ਹੀ ਸਵਾਦ ਆਇਆ, ਕੁਲਚਾ ਕਦੇ ਨਹੀਂ ਖਾਧਾ ਮੈਂ ਜ਼ਿੰਦਗੀ ਦੇ ਵਿੱਚ, ਅਤੇ ਕੁਲਚਾ ਬਹੁਤ ਸਵਾਦ ਹੈ ਬਾਬਾ ਜੀ, ਬਹੁਤ ਹੀ ਸਵਾਦ ਕੁਲਚਾ ਬਣਾਉਂਦੇ ਨੇ। ਤੁਸੀਂ ਉਰੇ ਆ ਸਕਦੇ ਹੋ, ਕੈਨੇਡੀਅਨ ਪੀਜ਼ਾ ਸਾਹਮਣੇ ਰੇਹੜੀ ਲੱਗਦੀ ਹੈ, ਅਤੇ ਸੰਗਰਾਂਦ ਨੂੰ ਬਾਬਾ ਜੀ ਲੰਗਰ ਲਾਉਂਦੇ ਨੇ ਹਰੇਕ ਸੰਗਰਾਂਦ ਨੂੰ, ਹਰੇਕ ਮਹੀਨੇ ਸੰਗਰਾਂਦ ਨੂੰ। ਅਤੇ ਧੰਨਵਾਦ।